सत श्रीकाल जी, पंजाब न्यूज़ टीवी देख रहे हो। मैं हाँ सुखमन चीमा। इस वेले की वड्डी खबर अमृतसर तो आ रही है। अमृतसर के हकीमा वाला गेट के अधीन पैंदे चौड़ा बाजार तो खबर आ रही है, जिथे बीते दिन एक दुकानदार के उपर कृपाना दे नाल हमला कर दिता जाता है। दरअसल यह हमला सामने दुकानदार मंगा करियाना स्टोर वालों ही किया जाता है। जदों पीड़ित हरजीत कौर के परिवार के नाल मीडिया ने गलबात की तो उन्होंने बयान दिता कि सामने दुकानदार मंगा करियाना स्टोर के वलों उन्होंने उपर कृपाना दे नाल हमला कर दिता जाता है, जिसकी वीडियो सीसीटीवी कैमरे के विच कैद भी हो जाती है कि सामने मंगा करियाना स्टोर उन्होंने परिवार के उपर कृपाना दे नाल हमला करता है। तो जदों पीड़ित हरजीत कौर के परिवार के नाल मीडिया ने गलबात की तो उन्होंने कहा कि एक पुराना मामला है, रंजिश का मामला है। हरजीत कौर के पति ने कहा कि कंपीटीशन का मामला है, सेम दुकाना हैं। तो उन्होंने कहा कंपीटीशन खत्म करने लिए मंगा करियाना स्टोर ने इतों तक धमकी दे दी कि उन्होंने भावें जेल जाना पै जाए वो कंपीटीशन खत्म करने लिए उन्होंने परिवार को मार देंगे। पर उत्थे ही पुलिस प्रशासन के नाल जदों गलबात हुई उन्होंने कहा कि जदों हरजीत कौर के माता दे नाल जो कि सामने ही रहिंदे हन माता पिता उन्होंने नाल गलबात हुई तो उन्होंने हरजीत कौर के परिवार को गलत ठहराया। उन्होंने कहा कि उसके माता पिता हरजीत कौर के माता पिता ने कहा कि उन्होंने बेटी हरजीत कौर सही नहीं है। उन्होंने मंगा करियाना स्टोर के हक के बयान दिता। दरअसल मामला यह है कि पुलिस प्रशासन ने दसिया कि कबूतरां का मामला है, मंगा करियाना स्टोर कबूतरां नूं दाणे पाउंदा सी। सामने हरजीत कौर दुकानदार ने इतराज़ जताया कि कबूतरां दी मोटर गड्डी दे नाल मौत हो जाती है। तो इत्थों ही मामला वधदा गया। रंजिश कढ़न दे लई मंगा करियाना स्टोर तों मंगा करियाना स्टोर वल्लों हरजीत कौर के परिवार के उपर दुकान के उपर कृपाना दे नाल हमला कर दिता जाता है, जिसकी वीडियो सीसीटीवी कैमरे के विच कैद हो गई है। तुसीं भी देखो ये वीडियो। भाजी, कल शामी असीं 6:45 अपनी दुकान पर बैठे हैं, असीं चाह वगैरह पीन लगे हैं तो एकदम सामने दुकानदार है साडे मंगे करियाने वाले, उन्होंने बेटा कृपान फड़ के आ 5-7 मुंडे नाल लिया के, एक राहुल अलमस तो मंगा आप भी करियाने वाला साड़ी दुकान पर आ के उन्होंने कृपान फड़ के हमला बोलता। सर साडा यह चीज़ है कि साडा कुछ चल भी रहा है, मतलब चलता इन द सेंस है कह सकते हैं कि साडा वैसे बिजनेस कॉम्पीटिशन हैगा इन्हां नाल शुरू तो, बट बेसिकली असी इन्हां नूं इन्हां दी क्लास देख के इन्हां तुसी देख ही सकते हो किवें दे मुंडे इन्हां दे नाल ने, इन्हां दी क्लास देख के असी मोस्टली कोशिश करते हैं कि इन्हां नूं अवॉइड करिए, पर हुण अगले घर बूहे चल के आ गए ने और उन्होंने जानो मार तक की सानू कोशिश की गई है, ਇਸ ਕਰਕੇ ਸਾਨੂੰ ਥੋੜਾ ਜਿਹਾ ਇਹਨਾਂ ਵਾਸਤੇ ਹੁਣ ਸਾਨੂੰ ਕਿਰਪਾਨਾ ਲੈ ਕੇ ਉਹਨਾਂ ਨੇ ਮੇਰੀ ਲੱਤ ਦੇ ਉੱਤੇ ਮਾਰੀ ਹੈ। ਅੰਦਰ ਵੀ ਦਾਖਲ ਹੋਏ ਨੇ ਉਹ? ਹਾਂਜੀ ਵੀਰ ਜੀ, ਇਹਨਾਂ ਨੇ ਪੂਰੀ ਆਪਣੀ ਮਤਲਬ ਅੰਦਰ ਦਾਖਲ ਹੋਏ ਨੇ, ਇਹਨਾਂ ਨੇ ਸਾਨੂੰ ਪੂਰਾ ਹੱਥੋਂ ਪਾਈ ਕੀਤੀ ਹੈ, ਮਤਲਬ ਪੂਰਾ ਈਵਨ ਦੈਨ ਨੇ ਸਾਨੂੰ ਜਾਨੋਂ ਤੱਕ ਮਾਰਨ ਦੀ ਮਾਰ ਕੁਟਾਈ ਕਰਨ ਦੀ ਕੋਸ਼ਿਸ਼ ਕੀਤੀ ਹੈ। ਭਾਜੀ, ਦੋ ਤੇ ਪਿਓ ਪੁੱਤਰ ਆਪ ਸਨ, ਮੰਗਾ ਤੇ ਉਹਦਾ ਬੇਟਾ ਤੇ ਰਾਹੁਲ ਅਲਮਤ ਸੀ ਇੱਕ ਮੁੰਡਾ ਜਿਹੜਾ ਕਿ ਅਸੀਂ ਪਹਿਲੇ ਤੋਂ ਵੀ ਉਹਨੂੰ ਜਾਣਦੇ ਹਾਂ, ਤੇ 4-5 ਮੁੰਡੇ ਅਣਪਛਾਤੇ ਸੀ, ਉਸ ਤੋਂ ਬਾਅਦ ਤੇ ਇਹਨੇ 15-20 ਮੁੰਡੇ ਹੋਰ ਵੀ ਸੱਦੇ ਨੇ ਕਾਫੀ ਜ਼ਿਆਦਾ ਵੀ। ਉਹਦੇ 'ਚ ਇਹਨਾਂ ਨੇ ਮੇਰੀ ਮਿਸੀ ਨੂੰ ਬਾਹਰ ਕਢੀਸ ਕੇ ਬਾਹਰ ਸੁੱਟਿਆ, ਵੀਡੀਓ ਹੈਗੀ ਪੂਰੀ, ਗੁੜੀਆ ਮੇਰੀ ਨੂੰ ਵੀ ਬਾਹਰ ਧੱਕਾ ਮਾਰ ਕੇ ਬਾਹਰ ਸੁੱਟਿਆ, ਪੂਰੀ ਵੀਡੀਓ ਹੈਗੀ ਉਹਨਾਂ ਦੀ। ਸਰ ਅਸੀਂ ਮੰਗ ਇਹ ਕਰਦੇ ਹਾਂ ਕਿ ਸਾਨੂੰ ਬੰਦਾ ਇਨਸਾਫ ਦਿੱਤਾ ਜਾਵੇ। ਹਾਂਜੀ ਸਰ, ਅਸੀਂ ਰਾਤੀ ਨਾ ਆਨਲਾਈਨ ਕੰਪਲੇਂਟ ਪਾਈ, 112 ਤੇ ਆਏ ਵੀ ਸਨ ਸਰ, ਤੇ ਉਹਨਾਂ ਨੇ ਅੱਗੋਂ ਪ੍ਰੋਸੀਡ ਵੀ ਕੀਤਾ। ਵੀਡੀਓ ਸਾਰੀਆਂ ਲੈ ਗਏ ਉਹ ਸਾਰੀਆਂ ਕੈਮਰੇ ਨੂੰ? ਹਾਂਜੀ, ਤੁਸੀਂ ਪੁਲਿਸ ਕੰਪਲੇਂਟ 'ਚ ਕਿਸ ਕਿਸ ਦਾ ਨਾਮ ਲਿਖਾਇਆ ਗਿਆ? ਅਸੀਂ ਮੰਗੇ ਦਾ ਨਾਮ ਲਿਖਵਾਇਆ, ਅਸੀਂ ਮਨੀ ਦਾ, ਰਾਹੁਲ ਅਲਮਸਤ ਤੇ ਅੱਗੋਂ ਦੇ ਅਣਪਛਾਤੇ ਯਾਰ ਦੋਸਤ। ਮੈਂ ਰਾਜੂ, ਰੇਲਵੇ ਟਿਕਟ ਵਾਲੀ ਗੇਟ ਕੀਮਾ ਚੋੜਾ ਬਿਹਾਰ, ਅੰਦਰੂਨ ਗੇਟ ਕੀਮਾ ਚੋੜਾ ਬਿਹਾਰ ਦੇ ਅੰਦਰ ਰਹਿੰਦਾ, ਸ਼ੋਪ ਹੈ ਮੇਰੀ। ਮੈਂ ਕੱਲ੍ਹ ਦੁਕਾਨ 'ਤੇ ਆਪਣੀ ਮਿਸਿਜ ਆਪਣੀ ਗੁੜੀਆ ਦੇ ਨਾਲ ਬੈਠਾ ਹੋਇਆ ਸੀ ਦੁਕਾਨ ਦੇ ਉੱਤੇ, ਇਹਨਾਂ ਦੇ ਸਾਹਮਣੇ ਮੰਗਤ ਰਾਮ, ਉਹਨਾਂ ਦਾ ਲੜਕਾ ਮਨੀ ਵੀ ਨਾਲ, ਉਹਨਾਂ ਦੇ ਰਘੂ ਮੁੰਡਾ ਇੱਕ ਹੈਗਾ ਵਾ ਰਾਹੁਲ ਅਲਮਸਤ ਵੀ, ਇਹ 5-7 ਮੁੰਡੇ ਨਾਲ ਲੈ ਕੇ ਕਿਰਪਾਨਾਂ ਲੈ ਕੇ ਮੇਰੇ ਅੰਦਰ ਵੜ ਕੇ ਦੁਕਾਨ ਦੇ ਮੈਨੂੰ ਜਾਨੋ ਮਾਰਨ ਦੀ ਪੂਰੀ ਉਹਨਾਂ ਨੇ ਕੋਸ਼ਿਸ਼ ਕੀਤੀ, ਪੂਰੀ ਕਿਰਪਾਨਾਂ ਮੇਰੇ ਇਹਨਾਂ ਨੇ ਮਾਰੀਆਂ ਲੱਤਾਂ ਦੇ ਉੱਤੇ, ਮੇਰੇ ਕੋਲ ਪੂਰੀ ਵੀਡੀਓ ਹੈਗੀ ਹੈ ਜਦੋਂ ਮੇਰੀ ਜਨਾਨੀ ਅਤੇ ਮੇਰੀ ਕੁੜੀ ਛਡਾ ਨੂੰ ਕਰਨ ਦੀ, ਅਤੇ ਇਹਨਾਂ ਨੇ ਫੜ ਕੇ ਉਹਨਾਂ ਨੂੰ ਵੀ ਥੱਲੇ ਜ਼ਮੀਨ 'ਤੇ ਥੱਲੇ ਸੁੱਟ ਲਿਆ ਵੀ ਜਨਾਨੀ ਮੇਰੀ ਵੀ ਥੱਲੇ ਡਿੱਗ ਪਈ ਜ਼ਮੀਨ 'ਤੇ, ਗੁੜੀਆ ਮੇਰੀ ਵੀ ਜ਼ਮੀਨ 'ਤੇ ਡਿੱਗਦੀ। ਆਪਾਂ ਇਨਸਾਫ ਇਹ ਚਾਹੁੰਦੇ ਹਾਂ ਵੀ ਇਹਨਾਂ ਨੇ ਜੋ ਕੀਤੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ, ਅੱਗੋਂ ਇਹਨਾਂ ਸਾਨੂੰ ਧਮਕੀਆਂ ਲਾਉਂਦੇ, ਆਪਾਂ ਤੁਸੀਂ ਸਾਡੇ 'ਤੇ ਪਰਚਾ ਕਰਾਓਗੇ, ਆਪਾਂ ਨੋਟਾਂ 'ਤੇ ਢੇਰ ਲਾ ਦਾਂਗੇ ਅੱਗੇ, ਸਾਡਾ ਕੋਈ ਪੁਲਿਸ ਨਹੀਂ ਵਿਗਾੜ ਸਕਦੀ, ਸਾਡਾ ਕੁਛ ਨਹੀਂ ਵਿਗਾੜ ਸਕਦਾ, ਸਾਡੀ ਇੰਨੀ ਕੁ ਪਹੁੰਚ ਜ਼ਿਆਦਾ ਹੈਗੀ ਹੈ, ਆਪਾਂ ਨੋਟਾਂ ਸਿਰ ਜੀਣ ਡੇ ਹਾਂ, ਸਾਨੂੰ ਇਹੋ ਜਿਹੇ ਧੋਗੇ ਜਾਂਦੇ। ਤੁਹਾਨੂੰ ਤਿੰਨਾਂ ਨੂੰ ਇਹਨਾਂ ਨੇ ਇੰਨੀ ਗੱਲ ਵੀ ਕਹੀ ਹੈ ਸਰ ਵੀ ਸਾਡੇ ਕੋਲ ਰਿਵਾਲਵਰ ਹੈਗੀ, ਆਪਾਂ ਤਿੰਨਾਂ ਜੀਆਂ ਦੇ ਬੂਣ 'ਚ ਗੋਲੀਆਂ ਮਾਰ ਕੇ ਜਾਨੋਂ ਮਾਰ ਦੇਣਾ ਤੁਹਾਨੂੰ। ਕੀ ਕਾਰਨ, ਕੀ ਲੜਾਈ? ਲੜਾਈ ਦਾ ਕਾਰਨ ਸਰ ਇਹੋ ਹੀ ਹੈ ਵੀ ਇੱਕ ਮਤਲਬ ਇੱਥੇ ਦਾਣਾ ਪਾ ਰਹੇ ਕਬੂਤਰਾਂ ਨੂੰ, ਕੋਈ ਅਣਪਛਾਤਾ ਬੰਦਾ ਦਾਣਾ ਪਾ ਰਿਹਾ ਕਬੂਤਰਾਂ ਨੂੰ,
ਸਵੇਰੇ ਸਵੇਰੇ ਮੈਂ ਰੋਜ਼ ਸਫਾਈ ਕਰਨਾ ਵਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਅੰਕਲ ਇੱਥੇ ਰਸਤੇ 'ਚ ਦਾਣਾ ਨਾ ਪਾਓ, ਮਤਲਬ ਸਕੂਟਰ ਬਾਈਕਾਂ ਆਉਂਦੀਆਂ ਉਹ ਆਪਣੇ ਧਿਆਨ 'ਤੇ ਖਾਂਦੇ ਹੁੰਦੇ, ਉੱਪਰੋਂ ਲੰਘ ਜਾਂਦੇ, ਸਾਡੇ ਵੇਖਦੇ ਕਿੰਨੇ ਕਬੂਤਰ ਮਰੇ, ਸਾਈਡ 'ਤੇ ਸੁੱਟ ਦਿਉ। ਉਹਨੇ ਕਿਹਾ ਬੇਟਾ ਕੋਈ ਗੱਲ ਨਹੀਂ, ਠੀਕ ਹੈ ਇਸ ਗੱਲ ਨੂੰ। ਉਹ ਚਲ ਗਿਆ ਨਿਕਲ ਕਹਿ ਕੇ। ਇਹਨਾਂ ਨੇ ਉਸ ਚੀਜ਼ ਦਾ ਫਾਇਦਾ ਠਹਿਰਤਾ, ਤੂੰ ਕਿਸੇ ਨੂੰ ਮੁਹੱਲੇ 'ਚ ਦਾਣਾ ਨਹੀਂ ਪਾਉਣ ਦਿੰਦਾ, ਵੀ ਐਵੇਂ ਰੰਜਿਸ਼ ਨਾਲ ਕੋਈ ਨਾ ਕੋਈ ਬਹਾਨਾ ਲੱਭ ਕੇ ਬਸ ਮੁੰਡੇ ਸੱਦ ਕੇ ਮੇਰੀ ਦੁਕਾਨ 'ਤੇ ਆ ਕੇ ਮੇਰਾ ਹਮਲਾ ਕਰ ਦਿੱਤਾ। ਮੇਰੇ ਅੰਦਰ ਵੜ ਕੇ ਇਹਨਾਂ ਨੇ, ਜਿਹੜੀਆਂ ਬਾਹਰ ਦੀਆਂ ਵੀਡੀਓ ਆਈਆਂ ਮੇਰੇ ਅੰਦਰ ਦੀ ਨਹੀਂ, ਅੰਦਰ ਵੜ ਕੇ ਵੀ ਇਹਨਾਂ ਨੇ ਮੈਨੂੰ ਬੜਾ ਕੁੱਟਿਆ ਜੀ। ਮਨੀ ਨੇ, ਉਹਦੇ ਫਾਦਰ ਮੰਗਤ ਰਾਮ ਨੇ ਅਤੇ ਰਾਹੁਲ ਨਮਸਤ ਅਤੇ ਉਹਦੇ ਨਾਲ ਜਿਹੜਾ ਲੜਕਾ ਸੀ, ਉਹਨਾਂ ਨੇ ਅੰਦਰ ਵੜ ਕੇ ਅੱਥੀ ਉੱਥੀ ਚੰਗੇ ਪਏ, ਗਲੋ ਗਲੋ ਪਾੜਿਆ, ਬੜੇ ਬਟਨ ਟੁੱਟੇ ਆ, ਝੜੀਟਾਂ ਵੀ ਮੇਰੇ ਵੱਜੀਆਂ। ਮੈਂ ਮਤਲਬ ਉਹਨੇ ਆਪਣੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ, ਕਹਿੰਦੇ ਭਾਵੇਂ ਆਪਾਂ ਵੱਜ ਜਾਵਾਂਗੇ ਤੁਹਾਨੂੰ ਤਿੰਨਾਂ ਜੀਆਂ ਨੂੰ ਇੱਕ ਵਾਰੀ ਮਾਰ ਦੇਣਾ। ਪਹਿਲਾਂ ਰੰਜੇ ਕੋਈ ਨਹੀਂ, ਸਿਰਫ ਹਰ ਗੱਲ 'ਚੋਂ ਪੰਗਾ ਲੈਂਦਾ ਸੀ ਵੀ ਕਿਸੇ ਤਰੀਕੇ ਤੋਂ ਆਪਾਂ ਬੋਲੋ। ਦੋ ਚਾਰ ਵਾਰੀ ਅੱਗੇ ਵੀ ਇਹਨੇ ਗਾਲਾਂ ਕੱਢੀਆਂ, ਆਪਾਂ ਅੰਦਰ ਵੜ ਜਾਂਦੇ ਹਾਂ, ਸਾਨੂੰ ਹਰ ਬੰਦਾ ਕਹਿੰਦਾ ਸੀ ਵੀ ਤੁਸੀਂ ਨਾ ਇਹਨਾਂ ਨਾਲ ਮੱਥਾ ਲਾਓ, ਕਾਰੋਬਾਰ ਨਾ ਇਹੋ ਬਸ ਸ਼ਿਰਕਤ ਹੈ ਵੀ ਮੇਰੀ ਜੋ ਮੈਂ ਕੰਮ ਕਰਨਾ। ਮੇਰੀ ਗੱਲ ਸੁਣੋ, ਮੈਂ ਅੰਦਰ ਇੱਕ 6,000 ਰੁਪਈਏ 'ਚ ਦੋ ਕਮਰੇ ਕਿਰਾਏ 'ਤੇ ਦਿੱਤੇ ਸੀ ਜੀ। ਮੈਂ ਤੁਹਾਨੂੰ ਸੀ 6,000 ਰੁਪਏ 'ਚ ਗੋਦਾਮ ਦਿੱਤੇ ਸੀ। ਇਹਨਾਂ ਨੇ ਇਹਨਾਂ ਕੀ ਕੀਤਾ, ਚੀਫ ਦਾ ਕੰਮ ਕਰਦੇ ਸੀ, ਇਹਦੀ ਕਰਿਆਨੇ ਦੀ ਦੁਕਾਨ ਸੀ। ਇਹਨੇ ਨਾ ਮੇਰੇ ਕੋਲੋਂ ਨੰਬਰ ਲਿਆ ਮੰਗਤ ਰਾਮ ਨੇ ਵੀ ਮੈਨੂੰ ਉਹਦਾ ਨੰਬਰ ਦੇਵੋ, ਮੈਂ ਉਹਨਾਂ ਕੋਲ ਚਿਪਸ ਲੈਣੇ ਆ। ਮੈਂ ਉਹਨਾਂ ਦਾ ਨੰਬਰ ਦੇ ਦਿੱਤਾ ਚਿਪਸ ਲੈ ਕੇ, ਇਹਦਾ ਨੰਬਰ ਹੈਗਾ। ਇਹਨਾਂ ਨੇ ਸਰ ਅਗਲੇ ਵਿਆਹ 'ਤੇ 10 ਮਕਾਨ ਛੱਡ ਕੇ ਇਹਨਾਂ ਨੇ ਇੱਕ ਬਿਲਡਿੰਗ ਨਵੀਂ ਲਈ ਹੈ। ਇਹਨਾਂ ਨੇ ਬਿਲਡਿੰਗ ਨਹੀਂ ਲਈ, ਇਹਨਾਂ ਨੇ ਉਹ ਮੁੰਡੇ ਮੇਰੇ ਕਿਰਾਏਦਾਰ ਨੂੰ, ਉਹਨਾਂ ਨੇ ਕੀ ਕਿਹਾ ਵੀ ਤੂੰ ਰਾਜੂ ਨੂੰ ਕਿੰਨੇ ਪੈਸੇ ਦੇਣਾ ਕਿਰਾਇਆ। ਮੈਂ ਕਿਹਾ 6,000, ਉਹਨੇ ਕਿਹਾ ਵੀ 6,000 ਰੁਪਈਆ। ਇਹਨਾਂ ਨੇ ਕਿਹਾ ਵਾ ਵੀ ਤੂੰ ਆਪਾਂ ਬਿਲਡਿੰਗ ਲਈ, ਸਾਡੇ ਕੋਲ ਥੱਲੇ ਗੋਦਾਮ ਹੈਗਾ ਵਾ, ਤੂੰ ਸਾਨੂੰ 5,000 ਦੇ ਇਹਦਾ ਛੱਡ ਕੇ ਅਤੇ ਮਤਲਬ ਇਹ ਸਾਡੇ ਵੱਲ ਆ ਜਾ। ਅਤੇ ਆਪਾਂ ਫਿਰ ਵੀ ਕੋਈ ਪ੍ਰਵਾਹ ਨਹੀਂ ਕੀਤੀ, ਸਾਡਾ ਕਿਰਾਏਦਾਰ ਲੈ ਗਿਆ 5,000 ਲੈ ਗਿਆ। ਸਾਨੂੰ ਸਾਰਾ ਮੁੱਲਾ ਕਹਿੰਦਾ ਵੀ ਬਾਬੇ 'ਤੇ ਡੋਰ ਰੱਖੋ ਅਤੇ ਤੁਹਾਡੀ 6 ਤਾਂ ਕੋਈ ਨਾ, ਤੁਹਾਨੂੰ ਬਾਬਾ 10 ਦੇਗਾ। ਪਰ ਅੱਜ ਉਹ ਗੱਲ ਨੂੰ ਕਿੰਨੀ ਦੇਰ ਹੋ ਗਈ, ਅੱਜ ਗੱਲ 10 ਮਹੀਨੇ ਹੋ ਗਏ ਗੱਲ ਨੂੰ, ਪਰ ਆਪਾਂ ਉਸ ਤੋਂ ਬਾਅਦ ਕੋਈ ਗੱਲ ਨਹੀਂ ਕੀਤੀ। ਆਪਾਂ ਫਿਰ ਸਬਰ ਕਰਕੇ ਬੈਠੇ। ਪਰ ਕੱਲ੍ਹ ਜੋ ਇਹਨਾਂ ਨੇ ਕਰਤੱਵ ਕੀਤੀ ਹੈ ਨਾ, ਵੀ ਇਹਦੇ ਮੁੰਡੇ ਦਾ ਸਟਾਈਲ ਵੇਖੋ ਤੁਸੀਂ, ਮਣੀ ਦਾ ਛਾਤੀ ਚੋੜੀ ਕਰਕੇ ਹੱਥ 'ਚ ਕਿਰਪਾਨ ਫੜ ਕੇ ਅਗਲਾ ਸਿੱਧਾ ਆ ਕੇ ਕਹਿੰਦਾ ਵੀ ਤੁਹਾਨੂੰ ਆਪਾਂ 3 ਜੀਆਂ ਨੂੰ ਮਾਰ ਹੀ ਦੇਣਾ, ਭਾਵੇਂ ਜੋ ਮਰਜ਼ੀ ਹੋ ਜਾਵੇ, ਆਪਾਂ ਭਾਵੇਂ ਸਾਰੀ ਜ਼ਿੰਦਗੀ ਬਚ ਜਾਈਏ, ਭਾਵੇਂ 3 ਜੀਆਂ ਨੂੰ ਮਾਰ ਦੇਣਾ ਆਪਾਂ। ਪ੍ਰਸ਼ਾਸਨ ਇਹੋ ਮੈਂ ਤਾਂ ਆਪਾਂ ਦਰਖਾਸਤ ਕਰਦੇ ਹਾਂ ਵੀ ਇਹਨਾਂ ਨੂੰ ਕੀਤੀ ਕਾਰਵਾਈ ਕੀਤੀ ਜਾਵੇ। ਇਹੋ ਜੀ ਜਿਹੜਾ ਪੈਸਿਆਂ ਦਾ ਬਹੁਤ ਜ਼ਿਆਦਾ ਫੰਕਾਰ ਵਿਖਾ ਰਿਹਾ, ਕਹਿੰਦੇ ਵੀ ਆਪਾਂ ਨੋਟਾਂ ਸਿਰ ਛੁੱਟ ਜਾਵਾਂਗੇ, ਜਿੰਨੇ ਮਰਜ਼ੀ ਪਰਚੇ ਕਰਾ ਲਓ, ਭਾਵੇਂ ਹਜੇ 306 ਕਰਾ ਲਓ, ਜੋ ਮਰਜ਼ੀ ਕਦੋਂ ਕਰਦੇ, ਪਰ ਆਪਾਂ ਨੋਟ ਅੱਗੇ ਢੇਰੀ ਕਰ ਦਾਂਗੇ, ਪੁਲਿਸ ਅੱਗੇ ਹਰ ਜਗ੍ਹਾ ਨੋਟ ਢੇਰੀ ਕਰ ਦਾਂਗੇ, ਸਾਡਾ ਕੁਛ ਨਹੀਂ ਕੋਈ ਵਿਗਾੜ ਸਕਦਾ। ਅੱਜ ਕੱਲ੍ਹ ਨੋਟ ਚੱਲਦੇ ਹਰ ਜਗ੍ਹਾ। ਇਹਨਾਂ ਦੀ ਝਗੜਾ ਆਇਆ ਦੁਕਾਨ ਤੋਂ ਹੀ ਹੈ, ਕਬੂਤਰ ਦਾਣਾ ਦੂਣਾ ਪਾਉਂਦਾ ਸੀ ਉਹ, ਅਤੇ ਕਬੂਤਰ ਕੋਈ ਨਾ ਕੋਈ ਦਾਣਾ ਖਾ ਕੇ ਮਰ ਮੁਰ ਜਾਂਦਾ ਗੱਡੀ ਗੁੱਡੀ ਵਿੱਚ ਵੱਜ ਕੇ। ਇਹ ਗੱਲ ਇਹ ਸੀ, ਅਤੇ ਦੁਬਾਰਾ ਜਨਾਨੀ ਥੋੜ੍ਹੀ ਹੈਗੀ ਆ, ਇਹਦੇ ਮਾਂ ਪਿਓ ਨੂੰ ਮਿਲਿਆ, ਜਨਾਨੀ ਦਾ ਮਾਂ ਪਿਓ ਕਹਿੰਦਾ ਕਿ ਮੈਂ ਅਸੀਂ ਇਹਨੂੰ ਬੁਲਾਉਂਦੇ ਨਹੀਂ ਹੈ ਜਦੋਂ ਦਾ ਇਹ ਹੋਈ ਆ, ਮਾਂ ਪਿਓ ਸਾਹਮਣੇ ਰਹਿੰਦੇ ਆ। ਮਾਂ ਪਿਓ ਮਨੀ ਦੇ ਹੱਕ ਵਿੱਚ ਬੋਲਦੇ ਪਏ, ਕਹਿੰਦੇ ਇਹ ਬੰਦੇ ਠੀਕ ਆ, ਆਪਣੀ ਕੁੜੀ ਨੂੰ ਕਹਿੰਦੇ ਨਹੀਂ ਸਹੀ ਗੀ। ਅਸੀਂ ਤਾਂ ਫਿਰ ਜਿਹੜੀ ਕਾਰਵਾਈ ਮੁਹੱਲੇ ਪੁੱਛਿਆ ਉਹ ਹਿਸਾਬ ਨਾਲ ਕਰਾਂਗੇ। ਐਸ ਐਚ ਓ ਸਾਹਿਬ ਕਚਹਿਰੀ ਗਏ ਨੇ, ਆਉਂਦੇ ਜੋ ਕਹਿਣਗੇ ਸਾਨੂੰ ਅਸੀਂ ਕਾਰਵਾਈ ਕਰਾਂਗੇ। ਦਬਾਅ ਸਾਨੂੰ ਕਿਹੜੀ ਚੀਜ਼ ਆਈ, ਕਿਸੇ ਦੇ ਮਤਹਿਤ ਥੋੜ੍ਹੀ ਹੈ, ਸਾਡੇ ਸੀ ਪੀ ਸਾਹਿਬ ਦਾ ਜੋ ਹੁਕਮ ਹੋਏਗਾ, ਜੋ ਸੀ ਪੀ ਸਾਹਿਬ ਕਹਿਣਗੇ ਉਹੀ ਹੋਏਗਾ। ਉਹਦੇ ਵਿੱਚ ਜ਼ਰੂਰ ਲੜੇ ਨੇ ਜਨਾਨੀ ਇੱਥੋਂ ਪਈ ਹੋਣ ਡੀ ਉਹਨਾਂ ਨਾਲ ਆਈ, ਮੈਂ ਵੇਖੀ ਮੂਵੀ ਵੇਖੀ ਆ। ਉਹ ਬੰਦੇ ਜਨਾਨੀ ਵਾਲੀ ਥਾਂ 'ਤੇ ਹੋਏ ਫਿਰ ਠੀਕ ਰਹਿੰਦੇ, ਇਹ ਹੁਣ 387 ਲਾਣ ਡੇ, 387 ਬੀ ਲਾਣ ਡੇ, ਕਹਿੰਦੇ ਅੰਦਰ ਵੜੇ ਆ, ਅੰਦਰੋਂ ਉਹਨਾਂ ਨੇ 30-35,000 ਰੁਪਇਆ ਕੱਢਿਆ ਵਾ, ਅਤੇ ਅਸਲਾ ਵੀ ਨਾ ਕੋਲ ਹੀ ਕਿਰਪਾ। ਇਹ ਤਾਂ ਚਲੋ ਕਿਰਪਾਨਾ ਕਰਪੂਨ ਦੇ ਸਾਹਮਣੇ ਹੋਣ ਡੀ ਆ, ਇੱਕ ਬੰਦੇ ਨੂੰ ਜਦੋਂ ਰੋਜ਼ ਹਰਾਸਮੈਂਟ ਕਰੀ ਜਾਣੀ ਹੈ, ਤਾਂ ਚਲੋ ਜਿਨ੍ਹਾਂ ਨੇ ਹੁਣ ਜਨਾਨੀ ਦਾ ਮਾਂ ਪਿਓ ਹੀ ਨਹੀਂ ਉਹਦੇ ਨਾਲ ਹੈਗਾ, ਉਹ ਕਹਿੰਦੇ ਸਾਡੇ ਵੱਸੋਂ ਨਹੀਂ, ਜਨਾਨੀ ਸਾਡੀ ਕੁੜੀ ਤੇਜ਼ ਹੈਗੀ ਆ। ਲਵ ਮੈਰਿਜ ਸਾਨੂੰ ਨਹੀਂ ਪਤਾ, ਲਵ ਮੈਰਿਜ ਕਰਾਈ ਗਈ ਕੀ ਕਰਾਈ ਆ, ਹੁਣ ਇਹਦੇ ਜਾ ਕੇ ਜੇ ਬਾਈਕ ਲੈਣੀ ਇਹਦੇ ਮਾਂ ਪਿਓ ਦੀ ਕੁੜੀ ਦੇ ਲੈ ਲਓ, ਹਰਜੀਤ ਕੌਰ ਦੇ, ਉਹ ਤੁਹਾਨੂੰ ਉਹਦਾ ਮਾਂ ਪਿਓ ਦੱਸ ਦੇਗਾ ਕੁੜੀ ਦੇ ਬਾਰੇ ਕੀ ਚੀਜ਼ ਹੈ, ਠੀਕ ਹੈ ਜੀ। ਬਾਕੀ ਐਸ ਐਚ ਓ ਸਾਹਿਬ ਆਉਂਦੇ ਜੋ ਪਰਚਾ ਬਣਦਾ ਉਹ ਦੇਵਾਂਗੇ।